ਤੁਹਾਡੇ ਸਾਹਮਣੇ ਬਿਹਤਰੀਨ ਮਦਾਦ ਖਾਨ, ਮਾਰੂਫ ਸ਼ਖਸੀਅਤ ਬੁਲਬਲੇ ਗੁਲਸਤਾਨੇ ਜ਼ਹਰਾ ਅਮਰ ਸਪਤੈਨ ਸਾਹਿਬ ਆਫ ਅਟਕ ਜ਼ਿਕਰ ਮੁਹੰਮਦ ਵਾਲੇ ਮੁਹੰਮਦ ਬਿਆਨ ਫਰਮਾਣ ਦੇ ਮਜਲਿਸ ਦੀ ਮਕਬੂਲੀਅਤ ਵਾਸਤੇ ਆਪਣੇ ਆਪਣੇ ਗੁਨਾਹਾਂ ਦੀ ਬਖਸ਼ਿਸ਼ ਵਾਸਤੇ ਬੁਲੰਦਰ ਸਲਾਵਾਤ। ਮਲਿਕ ਵਾਸਤੇ ਹੀ ਅਜ਼ਮਤ ਸੈਯਦਾ ਦਾ ਜ਼ਿਕਰ ਪਾਕ ਕਬੂਲ ਫਰਮਾ। ਇੱਥੋਂ ਜਿਹੜਾ ਜਿਹੜੇ ਸਵਾਲ ਮਿਲੇ ਬਣੀ ਮਜਲਿਸ ਸਾਦਾਤ ਦੇ ਜਿਤਨੇ ਬਜ਼ੁਰਗ ਅਜ਼ੀਜ਼ ਇਸਫਾਨੀ ਜਹਾਨ ਤੋਂ ਕੂਚ ਕਰ ਗਏ, ਮਲਿਕ ਇਸ ਪਾਕ ਜ਼ਿਕਰ ਦਾ ਸਵਾਬ ਉਹਨਾਂ ਦੇ ਰੂਹ ਨੂੰ ਪਹੁੰਚਾ, ਉਹਨਾਂ ਦੀਆਂ ਕਬਰਾਂ ਨੂੰ ਰੋਸ਼ਨ ਅਤੇ ਮੁਨੱਵਰ ਫਰਮਾ। ਮਲਿਕ ਜਿਤਨੇ ਅਜ਼ਾਦ ਬਮਾਏ ਮੈਂ ਹਕੀਰ ਦੇ ਸਾਡੇ ਤਮਾਮ ਦੇ ਮਰਹੂਮੀਨ ਦੀ ਮਗਫਰਤ ਫਰਮਾ। ਅਗਰ ਕੋਈ ਅਜ਼ਾਦਾਰ ਬਿਮਾਰ ਹੈ ਤੋ ਮਾਲਿਕ ਸਿਹਤ ਕਾਮਲਾ ਵਾਜਲਾ ਅਤਾ ਫਰਮਾ। ਅਗਰ ਕੋਈ ਬੇ ਔਲਾਦ ਹੈ ਤੋ ਫਰਜ਼ੰਦੇ ਸਾਲੇ ਅਦਾ ਕਰ। ਅਗਰ ਕੋਈ ਬੇਘਰ ਹੈ ਤੋ ਵਾਸਤੇ ਹੀ ਮਜ਼ਲੂਮ ਏ ਕਰਬਲਾ ਦੇ ਉਜੜੇ ਹੋਏ ਘਰ ਦਾ ਘਰ ਅਦਾ ਕਰ। ਮਾਲਿਕ ਜਿਤਨੇ ਅਜ਼ਾਦਾਰ ਤੇਰੇ ਆਸ਼ਿਕ ਹੁਸੈਨ ਨੂੰ ਮਜ਼ਲੂਮ ਸਮਝ ਕੇ ਰੋਮਣ ਆਏ, ਮਾਲਿਕ ਇਹਨਾਂ ਤਮਾਮ ਦੇ ਰਿਜ਼ਕ ਇੱਜ਼ਤ ਬਖਤ ਵਿੱਚ ਇਜ਼ਾਫਾ ਫਰਮਾ। ਮਜ਼ਲੂਮੇ ਕਰਬਲਾ ਦੇ ਅਜ਼ਾਦਾਰਾਂ ਨੂੰ ਕਿਸੇ ਦੁਨੀਆ ਦੇ ਬੰਦੇ ਦਾ ਮੁਹਤਾਜ ਨਾ ਕਰੀ। ਮਾਲਿਕ ਇਸ ਨਾਜ਼ਿਕ ਦੌਰ 'ਚ ਹਰ ਸ਼ਰੀਫ ਦੀ ਇੱਜ਼ਤ ਮਹਫੂਜ਼ ਰੱਖ, ਉੱਜਤੁਲ ਕਾਇਮ ਦੇ ਜ਼ਹੂਰ 'ਚ ਤਾਜੀਲ ਫਰਮਾ, ਮਜ਼ਹਬ ਹੱਕਾ ਨੂੰ ਤਰੱਕੀ ਅਤਾ ਫਰਮਾ, ਰੋਜ਼ੇ ਮਾਸ਼ਾ ਦਾ ਅਮਲ ਪੰਜਾਂ ਅਤੇ ਬਾਰਾਂ ਦਾ ਹੋਵੇ, ਅਤਰ ਸੰਬੋਧਨ ਕਰਨ ਦਾ ਹੋਵੇ। ਅਲਹਮਾ ਸੁਲੇ ਅਲਾ ਨਾਰੇ ਤਕਬੀਰ, ਨਾਰੇ ਰਿਸਾਲਤ, ਨਾਰੇ ਹੈਦਰੀ, ਹੁਸੈਨੀਅਤ, ਯਜ਼ੀਦੀਅਤ, ਪੰਜ ਬਾਰਾਂ ਚੌਦਾਂ ਦੇ ਦੁਸ਼ਮਣ ਅਤੇ ਲਾਨਾਤ, ਸ਼ਹਦਾਏ ਕਰਬਲਾ ਦੀਆਂ ਕਾਤਲਾਂ ਅਤੇ ਲਾਨਾਤ, ਕੁਨ ਫਜ਼ ਗੁਲਾਮ ਅਤੇ ਲਾਨਾਤ, ਦੁਸ਼ਮਣਾਂ ਨੇ ਇਸਲਾਮ ਅਤੇ ਲਾਨਾਤ। ਸਲਵਾਤ ਬਾਬਾ ਜ਼ੇ ਬੁਲੰਦ ਪੜੋ ਜੀ ਅਲਾਮਾ ਸੁਲਿਆਲਾ। ਇਜਾਜ਼ਤ ਹੈ ਜੀ ਜ਼ਿਕਰ ਪਾਕ ਸ਼ੁਰੂ ਕਰੀਏ। ਜ਼ਿਕਰ ਪਾਕ ਦੀ ਇਬਤਦਾ ਇਹਨਾਂ ਸਤਰਾਂ ਤੋਂ, ਸੋਚ ਮਤ ਦੇਰ ਨ ਕਰ ਮਜਲਿਸ ਸ਼ਬੀਰ ਮਿਆ, ਸੋਚ ਮਤ ਦੇਰ ਨ ਕਰ ਮਜਲਿਸ ਸ਼ਬੀਰ ਮਿਆ, ਮੁਮਕਿਨ ਹੈ ਤੁਝੇ ਸੈਯਦਾ ਕੀ ਦੁਆ ਮਿਲ ਜਾਏ। ਕਿਆ ਬਾਤ ਹੈ, ਸੋਚ ਮਤ ਦੇਰ ਨਾ ਕਰ ਮਜਲਿਸ ਸ਼ਬੀਰ ਮਿਆ, ਮੁਮਕਿਨ ਹੈ ਤੁਝੇ ਸੈਯਦਾ ਕੀ ਦੁਆ ਮਿਲ ਜਾਏ, ਔਰ ਸੈਯਦਾ ਕਹਤੇ ਹੀ ਉਸ ਸਾਹਿਬ ਇਸਮਤ ਕੋ ਹੈ ਜਿਸ ਕੀ ਚਾਦਰ ਸੇ ਮੁਹੰਮਦ ਕੋ ਸ਼ਿਫਾ ਮਿਲ ਜਾਏ। ਕਿਆ ਬਾਤ ਹੈ, ਕਿਆ ਬਾਤ ਹੈ ਜੋ ਮਾਲਕ ਤੁਹਾਡੀਆਂ ਜ਼ਿੰਦਗੀਆਂ ਕਰਨ। ਦੋਜ਼ਖ ਕੋ
ہر طرح کا گنہگار چاہیے۔ مجلس دی ابتدا ہے، اج جگہ جگہ تے ڈیوٹیاں مظلوم کربلا دا چیلم، دوزخ کو ہر طرح کا گناہگار چاہیے، دوزخ کو ہر طرح کا گناہگار چاہیے۔ پھر سن لو جی، دوزخ کو ہر طرح کا گناہگار چاہیے، جنت کو صرف شاہ کا آزادار چاہیے۔ پوری جرت نال حیدری۔ دوزخ کو ہر طرح کا گناہگار چاہیے، دوزخ کو ہر طرح کا گناہگار چاہیے، جنت کو صرف شاہ کا آزادار چاہیے، جنت کو صرف شاہ کا آزادار چاہیے۔ کھلتی ہیں بند ہوتی ہیں، کھلتی ہیں بند ہوتی ہیں اصغر کی مٹھیاں، چھ ماہ کے علی کو بھی تلوار چاہیے۔ بہت بڑی مہربانی، بہت بڑی مہربانی۔ سلوات سارے بلند آواز نال پڑھو میرے حسین دی ذات تے۔ اعوذ باللہ السمیع العلیم من الشیطان الرحمن الرحیم۔ صلوات الحمدللہ رب العالمین، صلوات و سلام علی اشرف الانبیاء و المرسلین۔ صلوات علیہ الصلوۃ والسلام۔ میں بسم اللہ کروں گی۔
माशाल्लाह। शहर करीब अंधेरे को दूर होना है, बड़ा सोहना जहा मौसम, जिहड़ा बंदा इन्हां पक्षियां दे तले बह के भी आखे भाई मैनू गर्मी लगती पई है, बड़ा कमाल जहा माहौल है बारगाह दा। शहर करीब समझ आउंदी भी है लफ्ज़ आउंदी सारे नूं जी, शहर करीब अंधेरे को दूर होना है, शहर करीब अंधेरे को दूर होना है, जलील दुश्मन दी को जरूर होना है, बता रही है ये तब्दीलियां जमाने की, किसी वली का यकीनन जरूर होना है। वाह वाह, पूरी जुरत नाल बोलो हैदरी। वाह वाह, क्या बात है जी, मालिक जिंदियां करना। जो फूल से वाबस्ता हो कली कहते हैं, जो फूल से वाबस्ता हो कली कहते हैं, हर चीज की खालिक को जली कहते हैं, कातिल को जो शरबत से भरा जाम पिला दे, हम ऐसे ही आदिल को अली कहते हैं। मैं बिस्मिल्लाह करा, आज दिन ही इमाम रज़ा बादशाह दा, मेरा दिल चाहता है मैं तुहानू कसीदा ही रज़ा बादशाह दा सुनाऊं। माशाल्लाह जी, कमाल अज़ादार ने बंदे नू ना मंगण दा वल आवे, बंदे नू मंगण दा वल आवे। मदीने वाले एडे वड्डे करीम ने, आमण वाले साहिल नू खाली टुरदे नहीं। ऐ निक्की जी गल ते फिर रज़ा बादशाह दी शान दा कसीदा, जिहड़े ज़वार उन्हां जी एक दफ़ा हथ बुलंद करो जी, जिहड़े ज़वार बैठे हो माशाल्लाह जी। चलो जेड़े नहीं गए, मैं दुआ करदा इसे साल रज़ा बादशाह दी जरी नाले हाथ मासो। इमाम रज़ा बादशाह दा रोज़ा कसीदे शुरू कर रहे हैं, लोगों का जम्मे गफीर, तवज्जो है सारे दी जी। रज़ा बादशाह दा रोज़ा लोगों का जम्मे गफीर, एक बंदा वो उत्थों टुरिया, इंजे सफा क्रास करदा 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 सीधा रज़ा बादशाह दे रोज़े दे कोल आया, जाली दा बोसा लेस, फिर इंजे हाथ बन के ना मौला दी बारगाह च अपील कीती। उस आखिया मौला मैं बड़े दूरों आया बंदा, मैं बड़ा मस्कीन जिया, ते ख्वाहिश मेरे दिल दी निक्की जाइए, खैर कोई नहीं, ख्वाहिश मेरे दिल दी निक्की जाइए, मौला जे कदे मेरी ये ख्वाहिश पूरी हो जाती। हुण सारे सियाने बंदे बैठे जिवें जिहड़े नाल वाले बंदे सन, उन्हां वेख्या भाई बंदा ओ उत्थों टुरिया ते एडी भीड़ क्रॉस करके ते सारियां तों पहले पहुँच गया। मैं दसना है बई इन्हां तों मंगना किवें चाहीदा, इन्हां 5, 12, 14 तों मंगना किवें चाहीदा। रज़ा बादशाह दे रोज़े दे कोल आया, बंदे वेख रहे ने उस रोज़े नूं हां नाल लाया, तो उस आखे मौला मैं बड़ा मस्कीन जिहा बंदा, बड़े दूरों आया, सफ़र मेरा काफ़ी सारा, मौला इत्थे वड्डे वड्डे बंदे उन्हां दियां वड्डियां वड्डियां गल्लां, मैं बंदा मस्कीन जिहा, ख्वाहिश ही मेरी छोटी जिही, तो मौला की आउंदा जे कदे मेरी ख्वाहिश पूरी हो जाती। समूहपुर की इस बारगाह च बह के सुनने वाले हूँ, मैं वेखना भी किहड़ा किहड़ा बंदा मेरे सफरां दे लफ्ज़ां दे नाल नाल सफ़र कर रहा है। उन्हां जिस वेले आख्या उस आखे मौला मैं मस्कीन जिहा बंदा, तो ख्वाहिश मेरी निक्की जिही, जिहड़े नाल बंदे खलोते सन वो बंदे जे खा मखा उसते गुस्से हो गए।
ਉਹਨਾਂ ਕਿ ਯਾਰ ਅਸੀਂ ਵੇਖ ਰਹੇ ਹਾਂ ਵੀ ਕਾਫੀ ਸਾਰੀ ਦੇਰ ਹੋਈ ਹੈ, ਤੂੰ ਆਖੀ ਜਾਂਦਾ ਹੈ ਅਤੇ ਮੰਗਦਾ ਕੁਝ ਹੀ ਨਹੀਂ ਹੈ। ਵਾਹ ਵਾਹ ਉਸ ਆਖਿਆ ਜੀ ਅਸੀਂ ਵੇਖ ਰਹੇ ਹਾਂ ਬਈ ਤੂੰ ਗੱਲਾਂ ਕੀਤੀ ਜਾਂਦਾ ਹੈ ਅਤੇ ਮੰਗਦਾ ਕੁਝ ਹੀ ਨਹੀਂ ਹੈ। ਉਸ ਆਖਿਆ ਯਾਰ ਗੱਲ ਹੈ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਬਈ ਮੰਗਣਾ ਮੈਂ ਰਜ਼ਾ ਬਾਦਸ਼ਾਹ ਤੂੰ ਹੈ ਅਤੇ ਗੁੱਸੇ ਜਨਾਬ ਹੁਣ ਹੀ ਆਉਂਦੇ ਪਏ ਜੇ। ਉਹਨਾਂ ਆਖਿਆ ਯਾਰ ਹੁਣ ਮੰਗ ਹੀ ਸਹੀ, ਤਵਜੋ ਕਰਨੀ ਹੈ ਜੀ। ਉਸ ਆਖਿਆ ਹੁਣ ਮੰਗ ਵੀ ਸਹੀ। ਉਸ ਆਖਿਆ ਮੰਗਦਾ ਮੈਂ, ਤੁਸੀਂ ਹੌਸਲਾ ਕਰੋ। ਉਹਨੇ ਫਿਰ ਨਾ ਜੀ ਵੇਖਣਾ ਵੀ ਮੰਗਣਾ ਕਿਵੇਂ ਚਾਹੀਦਾ। ਉਹਨੇ ਫਿਰ ਰਜ਼ਾ ਬਾਦਸ਼ਾਹ ਦੇ ਰੋਜ਼ੇ ਨੂੰ ਆਹ ਨਾਲ ਲਾਇਆ। ਉਸ ਆਖਿਆ ਮੌਲਾ ਇੱਥੇ ਵੱਡੇ ਵੱਡੇ ਬੰਦੇ, ਉਹਨਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ, ਮੈਂ ਮਸਕੀਨ ਜਿਹਾ ਬੰਦਾ, ਮੇਰੀ ਖੁਆਇਸ਼ ਛੋਟੀ ਜਿਹੀ। ਮੌਲਾ ਕੀ ਹੁੰਦਾ ਜੇ ਮੇਰੀ ਨਿੱਕੀ ਜਿਹੀ ਖੁਆਇਸ਼ ਪੂਰੀ ਹੋ ਜਾਂਦੀ। ਮੌਲਾ ਉਹ ਨਿੱਕੀ ਜਿਹੀ ਖੁਆਇਸ਼ ਇਹ ਹੀ ਬਈ ਕੀ ਹੁੰਦਾ ਜੇ ਕਦੇ ਮੈਨੂੰ ਈਰਾਨ ਦਾ ਬਾਦਸ਼ਾਹ ਬਣਾ ਛੱਡਦਾ। ਹੁਣ ਮਾਸ਼ਾਅੱਲਾ ਸਾਦਾਤ ਮੁਮਨੀਨ ਤਸ਼ਰੀਫ ਫਰਮਾ ਜੇ। ਹੁਣ ਇਹ ਗੱਲ ਜਿਹੜੀ ਕਰਨ ਲੱਗਾਂ ਇਹ ਇੱਥੋਂ ਦੀ ਗੱਲ ਹੈ, ਤੁਹਾਡੇ ਸਾਡੇ ਪੰਜਾਬ ਦੀ ਗੱਲ ਹੈ। ਬਈ ਇੱਕ ਦਸਤੂਰ ਹੈ, ਕੋਈ ਮਾੜਾ ਬੰਦਾ ਮੂੰਹੋਂ ਵੱਡੀ ਗੱਲ ਚਾ ਕਰੇ ਨਾ, ਉਹ ਬੰਦਿਆਂ ਨੂੰ ਉਂਝ ਹੀ ਚੰਗੀ ਨਹੀਂ ਲੱਗਦੀ। ਮਾੜਾ ਬੰਦਾ ਮੂੰਹੋਂ ਵੱਡੀ ਗੱਲ ਚਾ ਕਰੇ, ਬੰਦੇ ਉਂਝ ਗੁੱਸੇ ਹੋ ਜਾਂਦੇ ਨੇ। ਅਤੇ ਉਹ ਤਾਂ ਬੰਦਾ ਹੀ ਮਸਕੀਨ ਜੇ ਸੀ ਅਤੇ ਆਖਿਆ ਮੌਲਾ ਮੈਨੂੰ ਈਰਾਨ ਦਾ ਬਾਦਸ਼ਾਹ ਬਣਾ ਛੱਡ। ਉਹ ਬੰਦੇ ਨਾਲ ਵਾਲੇ ਗੁੱਸੇ ਹੋ ਗਏ, ਕੋਈ ਇੱਕ ਦੋ ਬੰਦੇ ਅੱਗੇ ਵਧੇ। ਉਹਨਾਂ ਵੇਖਿਆ, ਉਹਨਾਂ ਆਖਿਆ ਬਈ ਵਾਕਈ ਆ ਗੱਲ ਤਾਂ ਸੱਚ ਹੈ ਬਈ, ਤੂੰ ਬੜਾ ਚਲਾਕ ਬੰਦਾ ਹੈ, ਉੱਥੋਂ ਤੁਰਿਆ ਅਤੇ ਇੱਥੇ ਆਇਆ ਸੀ ਖੜੋਤੇ। ਅਸੀਂ ਆਖਿਆ ਪਤਾ ਨਹੀਂ ਨਿੱਕੀ ਜਿਹੀ ਖੁਆਇਸ਼ ਕਿਹੜੀ ਕਰਨ ਲੱਗਾ ਹੈ, ਅਤੇ ਤੂੰ ਤਾਂ ਬੜਾ ਹੀ ਚਲਾਕ ਨਿਕਲਿਆ ਹੈ। ਉਸ ਆਖੋ ਯਾਰ ਤੁਸੀਂ ਗੱਲਾਂ ਕਰਦੇ ਹੋ ਇਹ ਦੁਨੀਆਂ ਦੀ ਸ਼ਾਹੀ ਦੀਆਂ, ਇਹਨਾਂ ਦੇ ਖਜ਼ਾਨੇ 'ਚ ਤਾਂ ਕੁਝ ਹੀ ਨਹੀਂ, ਜਿਨ੍ਹਾਂ ਦੇ ਖਜ਼ਾਨੇ 'ਚ ਸਭ ਤੋਂ ਛੋਟੇ ਜਿਹਾ ਇਨਾਮ ਦਾ ਨਾਮ ਜੰਨਤ ਹੋਵੇ, ਜਿਨ੍ਹਾਂ ਦੇ ਖਜ਼ਾਨੇ 'ਚ ਹੁਣ ਬੰਦੇ ਉੱਥੇ ਮੈਂ ਕਸੀਦਾ ਸ਼ੁਰੂ ਕਰ ਰਿਹਾ ਜੀ, ਕਸੀਦਾ ਸੁਣਾਉਣ ਲੱਗਾ ਤੁਹਾਨੂੰ ਰਜ਼ਾ ਬਾਦਸ਼ਾਹ ਦੀ ਸ਼ਾਨ ਦਾ। ਬੰਦੇ ਉੱਥੇ ਡਾਢੇ ਡਾਢੇ ਸਨ, ਕੁਝ ਇੱਕ ਦੋ ਬੰਦੇ ਉਹਨੂੰ ਧਿੱਕੇ ਛਿੱਕੇ ਦੇ ਲਏ, ਕੁਝ ਇੱਕ ਦੋ ਬੰਦੇ ਉਹਦੇ ਨਾਲ ਉੱਚਾ ਬੋਲ ਪਏ। ਉਹ ਬੰਦਾ ਮਸਕੀਨ ਮਾੜਾ ਜਿਹਾ ਉੱਥੇ ਬਹਿ ਗਿਆ ਮੌਲਾ ਦੇ ਰੋਜ਼ੇ ਦੇ ਕੋਲ। ਉਸ ਆਖਿਆ ਮੌਲਾ ਮੈਂ ਮੰਗਿਆ ਅਤੇ ਤੁਹਾਡੇ ਕੋਲ ਹੋਏ ਅਤੇ ਨਾਰਾਜ਼ ਮੇਰੇ ਨਾਲ ਈਰਾਨ ਵਾਲੇ ਹੋ ਗਏ ਨੇ। ਮੌਲਾ ਤੂੰ ਜਾਣ ਅਤੇ ਇਹ ਜਾਣਨ। ਬਸ ਉਹ ਰਾਤੀ ਬੰਦਾ ਰੋਂਦਾ ਰੋਂਦਾ ਉੱਥੇ ਬਹਿ ਗਿਆ। ਰਾਤ ਦਾ ਕੋਈ ਵਕਤ ਹੋਇਆ ਨਾ ਜੀ, ਰਾਤ ਦਾ ਕੋਈ ਵਕਤ, ਉਸ ਵਕਤ ਜਿਹੜਾ ਮੌਜੂਦਾ ਬਾਦਸ਼ਾਹ ਸੀ ਉਹ ਦੁਨੀਆਂ ਤੋਂ ਤੁਰ ਗਿਆ। ਉਸ ਵਕਤ ਦਾ ਜਿਹੜਾ ਮੌਜੂਦਾ ਬਾਦਸ਼ਾਹ ਸੀ ਉਹ ਦੁਨੀਆਂ ਤੋਂ ਉਸੇ ਰਾਤੀ ਤੁਰ ਗਿਆ। ਈਰਾਨ ਵਾਲਿਆਂ ਅੱਠਵੇਂ ਬਾਦਸ਼ਾਹ ਦੀ ਬਾਰਗਾਹ 'ਚ ਇਸਤਗਾਸਾ ਪੇਸ਼ ਕੀਤਾ। ਉਹਨਾਂ ਆਖਿਆ ਵੀ ਮੌਲਾ ਸਾਡੀ ਰਹਿਨੁਮਾਈ ਫਰਮਾਓ ਅਤੇ ਸਾਨੂੰ ਦੱਸੋ ਬਈ ਹੁਣ ਉਹ ਕਿਹੜਾ ਬੰਦਾ ਹੈ ਜਿਸ ਦੇ ਸਿਰ 'ਤੇ ਈਰਾਨ ਦੀ ਸ਼ਾਹੀ ਦਾ ਤਾਜ ਰੱਖਿਆ ਜਾਵੇ। ਸਦਕੇ ਹੋਵਾਂ, ਨਹੀਂ ਸਦਕੇ ਹੋਵਾਂ, ਸਾਡੀ ਰਹਿਨੁਮਾਈ ਫਰਮਾਓ ਅਤੇ ਸਾਨੂੰ ਦੱਸੋ ਬਈ ਉਹ ਕਿਹੜਾ ਬੰਦਾ ਹੈ ਜਿਸ ਦੇ ਸਿਰ 'ਤੇ ਈਰਾਨ ਦੀ ਸ਼ਾਹੀ ਦਾ ਤਾਜ ਰੱਖੀਏ। ਰਜ਼ਾ ਬਾਦਸ਼ਾਹ ਫਰਮਾਇਆ, ਮੌਲਾ ਉਹਨਾਂ ਨੂੰ ਦੱਸਿਆ, ਮੌਲਾ ਫਰਮਾਇਆ ਘਬਰਾਉਣ ਦੀ ਲੋੜ ਨਹੀਂ, ਇਹ ਰਾਤ ਗੁਜ਼ਾਰ ਲਓ, ਨਮਾਜ਼ੇ ਤਹੱਜਦ ਦੇ ਬਾਅਦ ਅਤੇ ਫਜਰ ਤੋਂ ਪਹਿਲੇ ਤੁਸੀਂ ਇੱਥੋਂ ਤੁਰਨਾ ਹੈ, ਮੇਰੇ ਰੋਜ਼ੇ 'ਤੇ ਜਾਣਾ ਹੈ। ਅਤੇ ਉੱਥੇ ਜਿਹੜਾ ਤੁਹਾਨੂੰ ਪਹਿਲਾ ਬੰਦਾ ਨਜ਼ਰ ਆਵੇ ਨਾ, ਫਿਰ ਉਸ ਤੋਂ ਪੁੱਛਣ ਦੀ ਲੋੜ ਕੋਈ ਨਹੀਂ। ਇਹ ਬੰਦੇ ਇੰਤਜ਼ਾਰ ਕਰਦੇ ਰਹੇ, ਨਮਾਜ਼ੇ ਤਹੱਜਦ ਪੜ੍ਹੀ ਅਤੇ ਫਜਰ ਤੋਂ ਪਹਿਲੇ ਬੰਦੇ ਤੁਰ ਪਏ। ਆਪਸ ਵਿੱਚ ਗੱਲਾਂ ਕਰਦੇ ਆਉਂਦੇ ਨੇ, ਆਪਸ ਵਿੱਚ ਗੱਲਾਂ ਕਰਦੇ ਆਉਂਦੇ ਨੇ ਬਈ ਵੇਖੀ ਤਾਂ ਸਹੀ ਉਹ ਬੰਦਾ ਕਿਹੜਾ ਜਿਸ ਦਾ ਮੌਲਾ ਰਜ਼ਾ ਨੇ ਆਖਿਆ ਵੀ ਉਸਦੇ ਸਰ 'ਤੇ ਸ਼ਾਹੀ ਦਾ ਤਾਜ ਰੱਖਣਾ ਹੈ। ਇਸ ਬਾਰਗਾਹ 'ਚ ਬਹਿ ਕੇ ਸੁਣਨ ਵਾਲੇ ਬੰਦੇ ਤੁਰਦੇ ਤੁਰਦੇ ਸਫ਼ਰ ਕਰਦੇ ਕਰਦੇ ਗੱਲਾਂ ਕਰਦੇ ਕਰਦੇ ਉੱਥੇ ਪਹੁੰਚੇ ਅਤੇ ਵੇਖ ਰਹੇ ਨੇ ਬਈ ਬੰਦਾ ਕਿਹੜਾ ਖੁਸ਼ ਨਸੀਬ ਹੈ। ਇਹ ਬੰਦੇ ਜਿਵੇਂ ਆਵਣ ਨਾ ਮੌਲਾ ਦੀ ਜ਼ਰੀ ਦੇ ਵਿੱਚ, ਵੇਖਣ 'ਤੇ ਇਹਨਾਂ ਨੂੰ ਹੋਰ ਦੂਜਾ ਨਜ਼ਰ ਹੀ ਕੋਈ ਨਾ ਆਇਆ, ਬੈਠਾ ਉਹ ਹੀ ਸੀ ਜਿਹਨੂੰ ਈਰਾਨ ਵਾਲਿਆਂ ਝਿੜਕਾਂ ਦਿੱਤੀਆਂ ਸਨ। ਸਦਕੇ ਹੋਏ।
बंदे टुर पाए मौला दे कोला अपना उस बंदे दे कोला आ गए उन्हें उन्होंने आख्या जी उठो उस आख्या जी की होया है उन्हें आख्या उठ यार तेरे नसीब जाग गए ने उस आख्या जिस बारगाह दे बूहे ते मैं बैठा इत्थे खोटे खरे हो जाते ने ते मैं ते सवाल ही बन के यार पहले लड़ते जो उन्हें मौला दे कोल ही ना बैठ दें दे। उन्हें आख्या यार सानू ये दस बई तू मंगिया कि उस आख्या होया कि उन्हें आख्या यार तेरे मंगण की सानू समझ नहीं आई भाई राती मंगिया ही ते तू से गदा ते रात मुक्की नहीं ते तू बन गई है बादशाह छेती छेती आ जाते आके ईरान दी शाही संभाल ए बंदा टुर पिया आके तख्त बह गया सिर ते ईरान दी शाही दा ताज वो जड़े तो तीन बंदे जिन्हें उसते कोई एतराज शतराज किया वो बंदे टुर पे उन्हें आख्या वेखी तो सही भाई नवा बादशाह किड़ा है वो आवन वेखण तो वो ही बंदा तख्त बैठा होया है उन्हें बंद एक दूजे को इशारा किया आ गए लेटेस्ट इंतजार जिस समय उन्हें एक दूजे मैं इस वास्ते इंतजार कर रहा सर चलो हूँ तवज्जो है जी वो ही बंदा तख्त बैठा होया वह बंदे टुरे वेखण एक दूजे को इशारा किया उन्हें आखा ये तो वो नहीं जड़ा राती है उठे ते हूँ शाबाश पूरी जुरत नाल हाथ च है दरी राती है उठे ते हूँ इत्थे उस आख्या सोचा च न डुबो तुहानू समझ ही नहीं आई वो जिदे किसे कमाल दी समझ ना आवे उसे नू ते रज़ा आख देना हूँ जिहड़ा उस बंदे मशहद दा तारुफ कराया है ना जी मशहद दा ओ मैं तुहानू कसीदा सुनाण लगा सलवात एक ऐसी पढ़ो जो मैनू पता लग जावे भई वाकिया ही कसीदा सुनण दे मूड च बैठी हो तुसीं मशहद में एक बार जो भी चला आता है मशहद में तेरे ऐ रज़ा एक बार जो भी चला आता है मशहद में तेरे ऐ रज़ा एक बार जो भी जो भी चला आता है ओए होए बड़ा सारा सिलसिला तुसी साउंड वाले हो मालिक तुहाडी जिंदगी करे जिसले तुसी आउंदे हो ना तुहाडा हक बणदा है भई पहले जनरेटर दी सैटिंग तुसी करनी आउंदी है बानियां तुहानू जनरेटर भी लै दित्ता है सारा कुछ बल्कि इंज समझो भई एक जिक्र दा तसलसल आउंदा है त्रुट जावे मालिक जिंदगियां करान शेर पढ़ना है वह इन्होंने बंदे आले पासे मुखातिब होया ते आखदा आओ तुहानू मैं दसा दुनिया में जो रहमत के झीले हैं
ਆਖਰੇ ਜ਼ਮਜ਼ਾ ਤੇਰੀ ਪਾਕ ਸਬੀਲੇ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਹੋ ਜੀ ਸ਼ਾਬਾਸ਼ ਜੀਓ, ਬਹੁਤ ਬੜੀ ਮਿਹਰਬਾਨੀ ਮਾਲਕ ਜਿੰਦੀਆਂ ਕਰਨ ਦੁਨੀਆ ਮੈਂ ਜੋ ਰਹਿਮਤ ਕੇ ਜਿਲੇ ਹੈ ਫਗਰੇ ਸਮਝਾ ਤੇਰੇ ਪਾਕ ਸਬੀਲੇ ਹੈ ਦੁਨੀਆ ਮੈਂ ਜੋ ਰਹਿਮਤ ਕੇ ਜਿਲੇ ਹੈ ਫਗਰੇ ਸਮਝਾ ਤੇਰੇ ਪਾਕ ਸਬੀਲੇ ਹੈ ਦੁਨੀਆ ਮੈਂ ਜੋ ਜੀਓ ਰਹਿਮਤ ਕੇ ਜਿਲੇ ਹੈ ਫਗਰੇ ਸਮਝਾ ਤੇਰੇ ਪਾਕ ਸਬੀਲੇ ਹੈ। ਪਰ ਬੈਠ ਕੇ ਵੋ ਮੌਲਾ ਤੇਰੇ ਦਸਤਰਖਾਨ ਪਰ ਜੰਨਤ ਕਾ ਖਾਨਾ ਖਾਤਾ ਹੈ ਇੱਕ ਵਾਰ ਜੋ ਵੀ ਚਲਾ ਆਤਾ ਹੈ। ਕੀ ਬਾਤ ਹੈ, ਮਾਲਕ ਜਿੰਦੀਆਂ ਕਰਨ। ਚਲੋ ਗੱਲਾਂ ਨਹੀਂ, ਡਰੈਕਟ ਜਨਾਬ ਨੂੰ ਸ਼ੇਰ ਸੁਣਾਉਣੇ, ਤਵੱਜੋ ਕਰਨੀ ਹੈ, ਕਹਿਣਾ ਦੀ ਕੀਮਤ ਦੇ ਸ਼ੇਰ ਜਨਾਬ ਦੇ ਹਵਾਲੇ ਕਰਨ ਲੱਗਾ, ਤਵੱਜੋ ਕਰਨੀ ਹੈ। ਧਰਤੀ ਅੰਬਰ ਸਭ ਤੇਰੀ ਪਈਅਤ ਮੇ ਆਹੂ ਦਰਿਆ ਹੈ ਤੇਰੀ ਰਈਅਤ ਮੇ। ਸ਼ਾਬਾਸ਼ ਜੀ, ਸ਼ਾਬਾਸ਼, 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 ਬਹੁਤ ਬੜੀ ਮਿਹਰਬਾਨੀ ਮਾਲਕ ਜਿੰਦੀਆਂ ਕਰਨ। ਮਾਂ ਹੁਸੈਨ ਜੀ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ। ਧਰਤੀ ਬਾਰ ਜੋ ਵੀ ਚਲਾ ਆਤਾ ਹੈ। ਹੁਣ ਠੀਕ ਹੋ ਗਿਆ ਉਹ ਯਾਰ, ਹੁਣ ਠੀਕ ਹੋ ਗਿਆ ਏ, ਹੁਣ ਠੀਕ ਹੋ ਗਿਆ, ਹੁਣ ਚੈੱਕ ਕਰ ਲੈ ਇਹਨੂੰ ਪਹਿਲੇ। ਬਿਸਮਿਲ੍ਲਾ ਕਰ, ਪਹਿਲੀ ਦਫ਼ਾ ਜ਼ਿਆਰਾਤ 'ਤੇ ਗਏ ਨਾ, ਆਓ ਬਿਸਮਿਲ੍ਲਾ ਬਾਈ, ਪਹਿਲੀ ਦਫ਼ਾ ਜ਼ਿਆਰਾਤ 'ਤੇ ਗਏ, ਸਾਡਾ ਕਾਫਲਾ ਈਰਾਨ ਪਹੁੰਚਿਆ, ਉੱਥੋਂ ਦੀਆਂ ਸਾਰੀਆਂ ਜ਼ਿਆਰਤਾਂ ਮੁਕੰਮਲ ਹੋਈਆਂ, ਫਿਰ ਅਗਲਾ ਸਫ਼ਰ ਸੀ ਕਰਬਲਾ ਦਾ। ਉਹ ਜਿਹੜਾ ਸਾਡਾ ਸਲਾਹ ਰਿਹਾ, ਉਸ ਆਖਿਆ ਜੀ ਜਿਹੜੇ ਕਰਬਲਾ ਵਾਲੇ ਇਰਾਕ ਵਾਲੇ ਵੀਜ਼ੇ ਨੇ ਉਹ ਹਾਲੇ ਕੁਝ ਦਿਨ ਲੇਟ ਨੇ, ਹਰ ਬੰਦੇ 'ਤੇ ਦਿਲ ਦੀ ਤੜਪ ਆਪਣੀ ਆਪਣੀ ਆਉਂਦੀ ਹੈ। ਉਹ ਵਿੱਚੋਂ ਕੁਝ ਜ਼ਵਾਰ ਬੋਲੇ, ਉਹਨਾਂ ਆਖਿਆ ਵੀ ਯਾਰ ਸਾਡੀ 'ਤੇ ਦਿਲ ਦੀ ਹਸਰਤ ਸੀ ਵੀ ਤੂੰ ਸਾਨੂੰ ਜਲਦੀ ਜਲਦੀ ਕਰਬਲਾ ਲੈ ਚੱਲਦਾ। ਉਸ ਬੰਦੇ ਸਾਨੂੰ ਨਾਰ ਲਾਇਆ, ਸਲਾਰ ਸਾਨੂੰ ਨਾਰ ਲਾਇਆ, ਸਿੱਧਾ ਰਜ਼ਾ ਬਾਦਸ਼ਾਹ ਦੇ ਰੋਜ਼ੇ 'ਤੇ ਆਇਆ। ਉਸ ਆਖਿਆ ਤੂੰ ਸਾਂ ਕਰਬਲਾ ਆਖ ਰਹੇ ਹੋ, ਮੈਂ ਤੁਹਾਨੂੰ ਦੱਸਦਾ ਬਈ ਮਸ਼ਹਦ 'ਚ ਤੁਹਾਨੂੰ ਕੀ ਕੀ ਲੱਭ ਗਿਆ ਹੈ। ਉਸ ਰਜ਼ਾ ਬਾਦਸ਼ਾਹ ਦੇ ਰੋਜ਼ੇ 'ਤੇ ਹੱਥ ਰੱਖਿਆ ਅਤੇ ਆਦਾ ਆਓ ਤੁਹਾਨੂੰ ਮੈਂ ਦੱਸਾਂ। ਮੌਲਾ ਤੇਰੇ ਰੋਜ਼ੇ ਪਰ ਸਰ ਜੋ ਧਰਤਾ ਹੈ ਹਾਂ ਵੋ ਸਜਦਾ ਕਰਬਲ ਮੇ ਕਰਤਾ ਹੈ। ਸਦਕੇ ਹੋਵਾ, ਬਹੁਤ ਬੜੀ ਮਿਹਰਬਾਨੀ ਆ ਤੁੱਚੇ ਹੈਦਰੀ ਯਾਲੀ ਯਾਲੀ ਆਵੇ ਕਿਵੇਂ ਤੇਰੇ ਸਜਦਾ ਕਰ।
ਬਸ ਜੀ ਓਏ ਅੱਛਾ ਇੱਕ ਇੱਕ ਤਸਲਸਲ ਆਉਂਦਾ ਹੈ ਸਾਰਿਓ ਦੇ ਦਾਤੇ ਝੁਕਾ ਲੈ ਹਾਂ ਤੂੰ ਸਾਰਿਓ ਦੇ ਦਾਤੇ ਝੁਕਾ ਲੈ ਕਸੀਦੇ ਦਾ ਸਾਨੀ ਪੜ੍ਹਨਾ ਨਹੀਂ ਤੁਹਾਡੇ ਦਿਲਾਂ 'ਤੇ ਲਿਖਣਾ ਜਾਣਾ ਮੈਂ ਇੱਥੇ ਛੱਡ ਰਿਹਾ ਸਾਂ ਮਗਰ ਚਲੋ ਤੁਹਾਡੀ ਮੁਹੱਬਤ ਨੂੰ ਵੇਖ ਕੇ ਇੱਕ ਸ਼ੇਰੇ ਦਾ ਪੜ੍ਹਦਾ ਹੁਸੈਨ ਬਾਦਸ਼ਾਹ ਦੀ ਅਜ਼ਮਤ ਤੂੰ ਸਾਰੇ ਅਹੁਦੇ ਦਰ 'ਤੇ ਝੁਕਾ ਲੈ ਤੂੰ ਸਾਰੇ ਅਹੁਦੇ ਦਰ 'ਤੇ ਝੁਕਾ ਲੈ ਤੂੰ ਸਾਰੇ ਅਹੁਦੇ ਦਰ 'ਤੇ ਝੁਕਾ ਲੈ ਭਰਮ ਜਿਨ ਰੱਬ ਦਾ ਬਚਾਇਆ ਸ਼ਾਬਾਸ਼ ਸ਼ਾਬਾਸ਼ ਸਦਕਿਓ ਜੀ ਪੂਰੀ ਜੁਰਤ ਨਾਲ ਹੱਥ ਉੱਚੇ ਹੈ ਦਰੀ ਵਾਲੀ ਤੂੰ ਸਾਰੇ ਉਹਦੇ ਦਰ ਤੇ ਝੁਕਾ ਲੈ ਭਰਮ ਜਿਨ ਰੱਬ ਦਾ ਬਚਾਇਆ ਤੂੰ ਸਾਰੇ ਉਹਦੇ ਦਰ ਤੇ ਝੁਕਾ ਲੈ ਭਰਮ ਜਿਨ ਰੱਬ ਦਾ ਬਚਾਇਆ ਤੂੰ ਸਾਰੇ ਉਹਦੇ ਦਰ ਤੇ ਝੁਕਾ ਲੈ ਭਰਮ ਜਿਨ ਰੱਬ ਦਾ ਬਚਾਇਆ ਤੂੰ ਸਾਰੇ ਉਹਦੇ ਦਰ ਤੇ ਝੁਕਾ ਲੈ ਰੱਬ ਜਿਨ ਰੱਬ ਦਾ ਬਚਾਇਆ ਤੂੰ ਸਾਰੇ ਉਹਦੇ ਦਰ ਤੇ ਝੁਕਾ ਲੈ ਭਰਮ ਜਿਨ ਰੱਬ ਦਾ ਬਚਾਇਆ ਤੂੰ ਸਾਰੇ ਉਹਦੇ ਦਰ ਤੇ ਝੁਕਾ ਲੈ ਭਰਮ ਜਿਨ ਰੱਬ ਦਾ ਬਚਾਇਆ ਯਜ਼ੀਦ ਲੱਖਾਂ ਬਣ ਗਏ ਜਹਾਂ ਤੇ ਯਜ਼ੀਦ ਲੱਖਾਂ ਬਣ ਗਏ ਜਹਾਂ ਤੇ ਯਜ਼ੀਦ ਲੱਖਾਂ ਬਣ ਗਏ ਜਹਾਂ ਸ਼ਾਨ ਦਾ ਮਾਲਕ ਸ਼ੇਰ ਪੜ੍ਹਨੇ ਤਵਜੋ ਕਰਨੀ ਹੈ ਡੁੱਬ ਤੇ ਬੱਚਾ ਵੇਣਾ ਹੁਸੈਨ ਜਾਣਦਾ ਹੈ ਉਜੜੇ ਬੱਚਾ ਵੇਣਾ ਹੁਸੈਨ ਜਾਣਦਾ ਹੈ ਸ਼ਾਬਾਸ਼ ਜੀ ਮਾਲਕ ਸਦੀਆਂ ਕਰਨ ਹਾਂ ਬਈ ਕਿਵੇਂ ਡੁੱਬ ਤੇ ਬੱਚਾ ਵੇਣਾ ਹੁਸੈਨ ਜਾਣਦਾ ਹੈ ਬੰਜਰ ਜ਼ਮੀਨ ਤੇ ਕਦਮ ਰੱਖ ਕੇ ਅਰਸ਼ ਬਣਾਵੇਣਾ ਹੁਸੈਨ ਜਾਣ ਵਾਹ ਵਾਹ ਸਦਕੇ ਹੋਵਾਂ ਜਵਾਨੀ ਮਾਣੋ ਮੈਂ ਬਿਸਮਿਲ੍ਲਾ ਕਰਾਂ ਜੀ ਕਰਾਂ ਆਲੀ ਆਲੀ ਬਹੁਤ ਬੜੀ ਮਿਹਰਬਾਨੀ ਚਲੋ ਤੁਹਾਡਾ ਹੀ ਨਸੀਬ ਅਤੇ ਮੇਰਾ ਹੀ ਨਸੀਬ ਇਹ ਅਗਰ ਸਾਊਂਡ ਵਾਲਾ ਸਿਸਟਮ ਟਾਈਮ ਹੀ ਥੋੜ੍ਹਾ ਜਿਹਾ ਰਹਿ ਗਿਆ ਇਹ ਅਗਰ ਖਰਾਬ ਨਾ ਹੁੰਦਾ ਤਾਂ ਫਿਰ ਮੈਂ ਰੱਜ ਕੇ ਪੜ੍ਹਨਾ ਸੀ ਮਗਰ ਵਕਤ ਥੋੜ੍ਹਾ ਰਹਿ ਗਿਆ ਮੈਂ ਵੀ ਸਫ਼ਰ ਕਰਨਾ ਹੈ ਭਾਈ ਵੀ ਸਫ਼ਰ ਕਰਨਾ ਹੈ ਇਸ ਵਾਸਤੇ ਮੈਂ ਜਲਦੀ ਜਲਦੀ ਇਹ ਸ਼ੇਰ ਮੁਕੰਮਲ ਕਰਕੇ ਅਤੇ ਫਿਰ ਜਨਾਬ ਨੂੰ ਅਗਲੀ ਨੌਕਰੀ ਮੁਕੰਮਲ ਕਰਕੇ ਸੁਣਾਉਣ ਲੱਗਾ ਹਾਂ ਬਈ ਕਿਵੇਂ ਡੁੱਬ ਤੇ ਬੱਚਾ ਮੇਰਾ ਹੁਸੈਨ ਜਾਣਦਾ ਹੈ ਗਮਾਂ ਦੀ ਧੁੱਪ ਜਿਸ ਤੇ ਯਾਲੀ ਜਿਸੜੇ ਨਾ ਇੱਕ ਟਾਈਮ ਹੁੰਦਾ ਨਾਰੇ ਦਾ ਮਾਲਕ ਤੁਹਾਡੀ ਜ਼ਿੰਦਗੀ ਕਰਨ ਜਿਸ ਟਾਈਮ ਉਹ ਫਿਰ ਮਰਾਉਣਾ ਹੈ ਮਾਲਕ ਜ਼ਿੰਦਗੀ ਕਰਨ ਡੁੱਬ ਤੇ ਬੱਚਾ ਵੇਣਾ ਹੁਸੈਨ ਜਾਣਦਾ ਹੈ ਬੰਜਰ ਜ਼ਮੀਨ ਤੇ ਕਦਮ ਰੱਖ ਵਜੋ
ਜਿਸ ਤੇ ਵੀ ਆਵੇ ਹੁਸੈਨ ਉਹਦਾ ਬਣਦਾ ਹਿਸਾਇਆ ਗਮਾਂ ਦੀ ਧੁੱਪ ਜਿਸ ਸਦਕੇ ਆਵਾਂ ਸਦਕੇ ਆਵਾਂ ਹੁਣ ਮਰੋ ਨਾਰਾ ਹੱਥ ਉੱਚੇ ਹੈਦਰੀ ਗਮਾਂ ਦੀ ਧੁੱਪ ਜਿਸ ਤੇ ਵੀ ਆਵੇ ਹੁਸੈਨ ਉਹਦਾ ਬਣਦਾ ਬਸ ਇਤਨਾ ਕਾਫੀ ਬਾਜੀ ਜੀ ਮੈਂ ਬਿਸਮਿਲ੍ਲਾ ਕਰਾਂ ਬਹੁਤ ਹਾਂ ਜੀ ਬਿਸਮਿਲ੍ਲਾ ਜ਼ਿੰਦਗੀ ਬਾਕੀ ਮੁਲਾਕਾਤਾਂ ਬਾਕੀ ਮਾਲਕ ਤੁਹਾਡੀ ਜ਼ਿੰਦਗੀ ਕਰਨ ਮੇਰੇ ਵਾਜਬ ਬੋਲੇ ਤਰ੍ਹਾਂ ਮੈਂ ਨਾਰਾਜ਼ ਨਹੀਂ ਹੋਣਾ ਵਕਤ ਥੋੜ੍ਹਾ ਹੈ ਇਨਸ਼ਾਅੱਲਾ ਫਿਰ ਜ਼ਿੰਦਗੀ ਬਾਕੀ ਅਤੇ ਮੁਲਾਕਾਤਾਂ ਬਾਕੀ ਕਿਆ ਖਬਰ ਥੀ ਕਿ ਲਹੂ ਬਨ ਕੇ ਹਮੇਸ਼ਾ ਕੇ ਲੀਏ ਕਿਆ ਖਬਰ ਥੀ ਕਿ ਲਹੂ ਬਨ ਕੇ ਹਮੇਸ਼ਾ ਕੇ ਲੀਏ ਸ਼ਾਮ ਸਜਾਦ ਕੀ ਆਂਖੋਂ ਮੇਂ ਠਹਿਰ ਜਾਏਗੀ ਓਏ ਹੋਏ ਅਜ਼ਾਦਾਰ ਹੁਸੈਨ ਬਾਦਸ਼ਾਹ ਦੇ ਸੈਦ ਸਰਦਾਰ ਤਸ਼ਰੀਫ ਫਰਮਾਓ ਮੈਂ ਤੁਹਾਡਾ ਨੌਕਰ ਹਾਂ ਮੈਂ ਆਖਿਆ ਕਿਆ ਖਬਰ ਥੀ ਜੀ ਜਵਾਨੀ ਮਾਣੋ ਓਏ ਕਿਆ ਖਬਰ ਥੀ ਕਿ ਲਹੂ ਬਨ ਕੇ ਹਮੇਸ਼ਾ ਕੇ ਲੀਏ ਸ਼ਾਮ ਸਜਾਦ ਕੀ ਆਂਖੋਂ ਮੇਂ ਠਹਿਰ ਜਾਏਗੀ ਚਿਹਰੇ ਪੇ ਕੈਦੀਓ ਕੇ ਲਕੀਰੇਂ ਹੈਂ ਖੂਨ ਕੀ ਚਿਹਰੇ ਪੇ ਭਾਈਜਾਨ ਕੈਦੀਓ ਕੇ ਲਕੀਰੇਂ ਹੈਂ ਖੂਨ ਕੀ ਤਾਰੀਖ ਕਹਿ ਰਹੀ ਹੈ ਰਕਮ ਸ਼ਾਮ ਹੋ ਗਈ ਓਏ ਓਏ ਸੈਦ ਨੇ ਸਰਦਾਰ ਨੇ ਮੈਂ ਇਹਨਾਂ ਦੀ ਕਨੀਜ਼ ਦਾ ਪੁੱਤਰ ਹਾਂ ਜਿਤਨੇ ਵੀ ਸੈਦ ਹੋ ਮੈਂ ਤੁਹਾਡਾ ਨੌਕਰ ਹਾਂ ਸਰਦਾਰ ਹੋ ਮੈਨੂੰ ਬਾਬੇ ਨੇ ਹੁਕਮ ਦਿੱਤਾ ਹੈ ਵੀ ਆਮਿਰ ਸਿਪਤੈਨ ਉਸ ਮਾਸੂਮਾਂ ਦੇ ਦੁੱਖ ਸੁਣਾ ਜਿਸ ਦੀ ਉਮਰ ਥੋੜ੍ਹੀ ਹਾਈ ਅਤੇ ਦੁੱਖ ਢੇਰ ਮੈਂ ਬਿਸਮਿਲ੍ਲਾ ਕਰਾਂ ਬਾਬਾ ਜੀ ਤੁਸੀਂ ਸੈਦ ਹੋ ਇਹ ਹੁਣ ਵਕਤ ਹੀ ਥੋੜ੍ਹਾ ਰਹਿ ਗਿਆ ਇਹਨਾਂ ਜੀ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਧੀਆਂ ਦੇ ਪਰਦੇ ਸਲਾਮਤ ਉਹਨੇ ਵਕਤ ਹੀ ਥੋੜ੍ਹਾ ਰਹਿ ਗਿਆ ਹੈ ਜੇ ਮੇਰੇ ਕੋਲ ਵਕਤ ਆਉਂਦਾ ਤਾਂ ਮੈਂ ਤਫਸੀਲ ਨਾਲ ਤੁਹਾਨੂੰ ਸੁਣਾਵਾਂ ਇਨਸ਼ਾਅੱਲਾ ਬਸ ਜ਼ਿੰਦਗੀ ਬਾਕੀ ਅਤੇ ਤਫਸੀਲਨ ਮਸਾਇਬ ਸੁਣਾ ਸਾਂ ਪਹਿਲਾਂ ਲਫ਼ਜ਼ ਪਿਆਦਾਂ ਅਜੀਬ ਨਸੀਬ ਏ ਹੁਸੈਨ ਬਾਦਸ਼ਾਹ ਦੀ ਜ਼ਖਮੀ ਕੰਨਾਂ ਵਾਲੀ ਧੀ ਦਾ ਮੈਂ ਬਿਸਮਿਲ੍ਲਾ ਕਰਾਂ ਅਜੀਬ ਨਸੀਬ ਏ ਹੁਸੈਨ ਬਾਦਸ਼ਾਹ ਦੀ ਜ਼ਖਮੀ ਕੰਨਾਂ ਵਾਲੀ ਧੀ ਦਾ ਕਰਬਲਾ ਦੇ ਮੈਦਾਨ 'ਚ ਧੀ ਪਿਓ ਨੂੰ ਮਿਲਣ ਗਈ ਅਤੇ ਪਿਓ ਦੀ ਮੁੱਕ ਗਈ ਕਰਬਲਾ ਦੇ ਮੈਦਾਨ 'ਚ ਦੀ ਪਿਓ ਨੂੰ ਮਿਲਣ ਗਈ ਅਤੇ ਪਿਓ ਦੀ ਮੁੱਕ ਗਈ ਅਤੇ ਸ਼ਾਮ ਦੇ ਜ਼ਿੰਦਾਨ 'ਚ ਪਿਓ ਧੀ ਨੂੰ ਮਿਲਣ ਆਇਆ ਅਤੇ ਧੀ ਦੇ ਸਾਹੇ ਮੁੱਕ ਗਏ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਦੋ ਬਹਿਣ ਕਰੇ ਸਾਂ ਇਹ ਤਾਂ ਮੇਰਾ ਯਕੀਨ ਹੈ ਤੁਹਾਡੇ ਦਿਲ 'ਚ ਕਬਰੇ ਹੁਸੈਨ ਹੈ ਬਾਬਾ ਇਜਾਜ਼ ਸ਼ਾਹ ਜੀ ਮੁਰਸ਼ਦ ਮੈਨੂੰ ਤਕਰੀਬਨ 12-13 ਸਾਲ ਹੋ ਗਏ ਨੇ ਮਜ਼ਲੂਮ ਦਾ ਜ਼ਿਕਰ ਕਰਦਿਆਂ ਕੁਝ ਬਾਤਾਂ ਐਸੀਆਂ ਨੇ ਜਿਨ੍ਹਾਂ ਦਾ ਸ਼ਊਰ ਨਾ ਆਈ ਅਤੇ ਕਰਿੰਦੇ ਹਾਸੇ ਜਿਸ ਵਕਤ ਦਾ ਇਸ ਮਿੰਬਰ ਦਾ ਸ਼ਊਰ ਬੇਦਾਰ ਹੋਇਆ ਨਾ ਜੀ ਉਹ ਰਸਮੀ ਜੁਮਲੇ ਆਖਣੇ ਛੋੜ ਦਿੱਤੇ ਮੈਂ ਇਹ ਲਫ਼ਜ਼ ਕਦੇ ਹੀ ਨਹੀਂ ਆਖਿਆ ਜੋ ਮੈਂ ਇਹ ਗੱਲ ਕਰਨ ਲੱਗਾ ਅਤੇ ਤੁਹਾਡੀ ਹੰਝ ਦਾ ਮੈਂ ਜ਼ਾਮਿਨਾ ਮੈਂ ਕੌਣ ਹੋਣਾ ਜੀ ਤੁਹਾਡੀ ਹੰਝ ਦੀ ਜ਼ਮਾਨਤ ਚਾਵਣ ਵਾਲਾ ਤੁਹਾਡੀ ਹੰਝ ਦੀ ਜ਼ਾਮਿਨ ਤਾਂ ਉਹ ਬੇਣ ਏ ਜਿਹੜੀ ਬਿਰਾਵਾਂ ਦੀਆਂ ਲਾਸ਼ਾਂ ਤੋਂ ਇੰਜ ਲੰਘ ਗਈ ਜਿਵੇਂ ਲੱਗਦੇ ਕੁਝ ਨਾ ਮੈਂ ਬਿਸਮਿਲ੍ਲਾ
ਹਾਏ ਹਾਏ ਹਾਏ। ਪਹਿਲਾ ਲਫ਼ਜ਼ ਤਕਰੀਬਨ 4 ਜਾਂ 5 ਮਿੰਟ, ਇਸ ਤੋਂ ਜ਼ਿਆਦਾ ਨਹੀਂ। ਸ਼ਹਿਜ਼ਾਦ ਇਸ ਦਾ ਆਵਾਜ਼ ਵਧਾਵੇ, ਮੌਲਾ ਤੇਰੀ ਜ਼ਿੰਦਗੀ ਕਰੇ ਬੇਟਾ, ਤੁਸੀਂ ਇਮਾਮ ਹੁਸੈਨ ਦੇ ਅਜ਼ਾਦਾਰ ਹੋ, ਕੋਸ਼ਿਸ਼ ਕੀਤੀ ਕਰੋ ਜਿਸ ਵਕਤ ਵੀ ਮਜਲਿਸ ਸ਼ੁਰੂ ਹੋਵੇ ਤੁਹਾਡੀ ਜ਼ਿੰਮੇਵਾਰੀ ਆਉਂਦੀ ਹੈ। ਜ਼ਾਕਿਰ ਤੁਹਾਡੇ ਨਾਲ ਨਾਰਾਜ਼ ਨਹੀਂ ਆਉਂਦੇ, ਮਜਲਿਸ ਦੇ ਇੱਕ ਤਸਲਸਲ ਉਹ ਖਰਾਬ ਹੁੰਦਾ, ਤੁਸੀਂ ਆਪਣਾ ਸੈਟਿੰਗ ਸਾਰੀ ਕਰਕੇ ਨਾ, ਤਾਂ ਕਿ ਵੱਧ ਮਜਲਿਸ ਦਾ ਮਾਹੌਲ ਖਰਾਬ ਨਾ ਹੋਵੇ। ਮੌਲਾ ਜ਼ਿੰਦਗੀ ਕਰੇ, ਥੋੜ੍ਹੀ ਜਿਹਾ ਇਸ ਦਾ ਆਵਾਜ਼ ਵਧਾਉਣਾ। ਮੈਂ ਵੈਨ ਚੱਕ ਰਹੇ ਸਾਂ ਦੋ, ਅਤੇ ਨਸੀਬ ਵਿੱਚ ਹੋਇਆ ਤਾਂ ਹਾਂਜ ਤਾਂ ਹਾਏ ਦੀ ਖੈਰਾਤ ਲੱਭੇ ਸੀ। ਸ਼ਾਮ ਦੇ ਜ਼ਿੰਦਾਨ 'ਚ ਜ਼ਖਮੀ ਕੰਨਾਂ ਵਾਲੀ ਮਾਸੂਮਾ ਬਿਰਾ ਦੇ ਗੱਲ 'ਚ ਬਾਹੀ ਚਾ ਪਾਵਿਆ, ਅਤੇ ਰੋ ਰੋ ਕੇ ਆਖਿਆ ਵੇ ਵੇੜ ਮਰ ਵੰਜੀਆ, ਮੈਨੂੰ ਇਸ ਗੱਲ ਦਾ ਜਵਾਬ ਦੇ, ਕਿਆ ਸ਼ਾਮ ਦੇ ਸ਼ਹਿਰ 'ਚ ਹਵਾ ਨਹੀਂ ਘੁਲਦੀ। ਬਲਾਉਣੇ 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 ਹਾਏ ਕਰਨ ਵਾਲੇ ਬਲਾਉਣੇ, ਕਿਆ ਸ਼ਾਮ ਦੇ ਸ਼ਹਿਰ 'ਚ ਹਵਾ ਨਹੀਂ ਘੁਲਦੀ, ਸੱਜਾਦ ਦੀ ਰੱਤ ਵੱਧ ਵੰਜਿਆ, ਅਤੇ ਰੋ ਰੋ ਕੇ ਆਖੇ ਨਾ ਮਾਸੂਮਾ ਤੇਰੇ ਸਵਾਲਾਂ ਮੇਰੀ ਡਾਲੀ ਜਿੱਦੀ ਕਰ ਛੱਡੀਏ, ਬਿਨਾ ਮਰ ਵੰਜੀਆ ਦੱਸ ਹਵਾ ਤਾਂ ਭੁੱਲਦੀ ਏ। ਅੱਛਾ ਸੱਜਾਦ ਜੇ ਭੁੱਲਦੀ ਏ ਤਾਂ ਵੱਧ ਸਾਨੂੰ ਕਿਉਂ ਨਹੀਂ ਲੱਗਦੀ, ਵੇਣ ਦਾ ਜ਼ਖਮੀ ਸਰ ਚੁੰਮਿਆ, ਅਤੇ ਰੋ ਰੋ ਕੇ ਆਖਿਆ ਮਾਸੂਮਾ ਭੁੱਲਦੀ ਜ਼ਰੂਰ ਏ, ਮਗਰ ਮਜਬੂਰੀ ਹੀ ਹੈ, ਜਿਸ ਜਗ੍ਹਾ 'ਤੇ ਅਸਾਂ ਕੈਦ ਆਏ ਇੱਥ ਹਵਾ ਨਹੀਂ ਲੱਗਦੀ। ਮੈਂ ਬਿਸਮਿਲ੍ਲਾ ਕਰਾਂ, ਮਾਂ ਹੁਸੈਨ ਦੀ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ। ਬਸ ਬਿਲਕੁਲ ਕਰੀਬ ਤੋਂ ਇੱਕ ਵੈਣ ਚਾ ਕਰਾਂ। ਸੱਜਾਦ ਮੌਲਾ ਨੇ ਇਸ ਅੰਦਾਜ਼ ਨਾਲ ਨਾ ਜੀ, ਪਿਓ ਦਾ ਸਰ ਸੱਜਾਦ ਦੇ ਹੱਥਾਂ 'ਤੇ ਆਇਆ, ਜਿਹੜਾ ਸਰ ਆਈ ਉਹ ਵੀ ਜ਼ਖਮੀ ਆਈ, ਜਿਸ ਹੱਥਾਂ 'ਤੇ ਚਾਇਆ ਹੋਇਆ ਆਈ ਉਹ ਵੀ ਜ਼ਖਮੀ ਆਈ, ਅਤੇ ਜਿਹਦੇ ਹਵਾਲੇ ਕੀਤਾ ਉਹ ਵੀ ਜ਼ਖਮੀ ਆਈ। ਚਲੋ ਇੰਝ ਆਖਾਂ, ਜਿਸ ਦਾ ਸਰ ਚਾਇਆ ਹੋਇਆ ਉਸ ਦੀਆਂ ਰਗਾਂ 'ਚੋਂ ਖੂਨ ਜਾਰੀ, ਜਿਸ ਦੇ ਹੱਥਾਂ 'ਤੇ ਆਈ ਉਸ ਦੀਆਂ ਅੱਖਾਂ 'ਚੋਂ ਖੂਨ ਜਾਰੀ, ਅਤੇ ਜਿਸ ਵੇਣ ਦੇ ਹਵਾਲੇ ਕੀਤਾ ਉਸ ਦੀਆਂ ਕੰਨਾਂ 'ਚੋਂ ਖੂਨ ਜਾਰੀ। ਮੈਂ ਬਿਸਮਿਲ੍ਲਾ ਕਰਾਂ। ਇੰਜੇ ਬਾਬੇ ਦਾ ਸਰ ਮਾਸੂਮਾਂ ਦੇ ਹੱਥਾਂ 'ਤੇ ਆਇਆ, ਅਤੇ ਰੋ ਰੋ ਕੇ ਪਜਾ ਦੀ ਜਾਵੇ, ਬਾਬਾ ਵਕਤ ਵਕਤ ਦੀ ਬਾਤ ਹੈ ਨਾ, ਬਾਬਾ ਕਦਾਈ ਤੂੰ ਮੈਨੂੰ ਆਪਣੇ ਸੀਨੇ 'ਤੇ ਸਮਝਦਾ ਆਵੇਂ, ਬਾਬਾ ਅੱਜ ਮੇਰਾ ਦਿਲ ਚਾਹੁੰਦਾ ਏ ਮੈਂ ਤੈਨੂੰ ਆਪਣੇ ਸੀਨੇ 'ਤੇ ਸਮਾਵਾਂ। ਸਦਾ ਤੋਂ ਮੁਮਨੀਨ ਅਗਰ ਦਿਲ ਦੁੱਖੇ ਕੋਈ ਲਫ਼ਜ਼ ਤੂੰ ਤਾਂ ਮੈਨੂੰ ਮਾਫ਼ ਕਰ ਦੇ ਮਣਾ, ਇਸ ਦੇ ਮੁਤਬਾਦਲ ਮੇਰੇ ਕੋਲ ਲਫ਼ਜ਼ ਨਹੀਂ ਨੇ। ਮਾਸੂਮਾ ਸ਼ਾਮ ਦੇ ਜ਼ਿੰਦਾਨ 'ਚ ਬਾਬਾ ਜੀ ਜ਼ਮੀਨ 'ਤੇ ਸੁੱਤੀ, ਪਿਓ ਦਾ ਕੱਟਿਆ ਹੋਇਆ ਸਰ ਸੀਨੇ 'ਤੇ ਰੱਖਿਆ ਸੀ, ਪਹਿਲਾਂ ਬੈਣ ਕੀਤਾ ਸੀ, ਅਤੇ ਰੋ ਰੋ ਕੇ ਪਿਆ ਦੀਏ ਬਾਬਾ ਵੇ ਮੇਰਾ ਕਰਬਲਾ ਦਾ ਗਰੀਬ, ਬਾਬਾ ਬਾਬਾ ਇੱਕ ਦਫ਼ਾ ਮੇਰੇ ਵਾਲੇ ਪਾਸੇ ਵੇਖ ਤਾਂ ਸਹੀ, ਮੈਂ 4 ਸਾਲ ਦੀ ਉਮਰ 'ਚ ਬੁੱਢੜੀ ਹੋ ਗਈ ਹਾਂ। ਬਲਾਉਣੇ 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 ਦੀਆਂ ਦੇ ਪ੍ਰਤੀ ਸਲਾਮਤ ਹੋਣੇ, ਬਾਬਾ ਮੇਰੀਆਂ ਹੱਡੀਆਂ ਪਾਣੀ ਹੋ ਗਈਆਂ, ਬਾਬਾ ਇੱਕ ਦੁੱਖ ਐਸਾ ਹੈ ਜਿਹੜਾ ਨਾ ਤੂੰ ਬਰਦਾਸ਼ਤ ਕਰੇ ਸੀ ਨਾ ਮੇਰੀਆਂ ਫੁੱਫੀਆਂ ਅਤੇ ਮਾਵਾਂ ਬਰਦਾਸ਼ਤ ਕਰੇ ਸਨ। ਮਾਸੂਮਾ ਉਹ ਕਿਹੜਾ ਦੁੱਖ ਹੈ, ਰੋ ਰੋ ਕੇ ਪਿਆ ਦੀਏ ਬਾਬਾ 10 ਮੁਹਰਮ ਵਾਲੇ ਦਿਨ ਸ਼ਿਮਰ ਤੇਰੇ ਗੱਲ 'ਤੇ ਖੰਜਰ ਚਲਾਇਆ, ਮੈਂ ਸ਼ਿਮਰ ਦੇ ਖੰਜਰ 'ਚ ਹੱਥ ਪਾਇਆ, ਬਾਬਾ ਮੇਰੇ ਹੱਥ ਜ਼ਖਮੀ ਹੋਏ ਤੇਰਾ ਗੱਲ ਕਟੇ ਗਿਆ। ਬਾਬਾ ਸ਼ਿਮਰ ਨੇ ਖੰਜਰ ਜ਼ਮੀਨ 'ਤੇ ਰੱਖ ਛੋੜਿਆ, ਅਤੇ ਮੇਰੇ ਨਾਲ ਇਹੋ ਜਿਹਾ ਬੇਗੈਰਤ ਨੇ ਸਲੂਕ ਕੀਤਾ ਨਾ, ਬਾਬਾ ਤੂੰ ਵੇਖ ਰਿਹਾ ਆਵੇਂ ਉਸ ਹੱਥ 'ਚ ਆਇਆ ਅਤੇ ਮੈਂ ਮੂੰਹ ਦੇ ਬਾਹਰ ਜਾਣਾ ਪਈ, ਬਾਬਾ ਤੂੰ ਤੜਪ ਗਿਆ ਆਵੇਂ ਬੇਗੈਰਤ, ਸ਼ਿਮਰ ਸਮਝ ਗਿਆ ਹਈ ਜੋ ਮੈਂ ਹੁਸੈਨ ਦੇ ਗੱਲ 'ਤੇ ਖੰਜਰ ਚਲਾਵਾਂ ਨਾ ਤਾਂ ਹੁਸੈਨ ਨੂੰ ਤਕਲੀਫ ਨਹੀਂ ਆਉਂਦੀ, ਉਹ ਇਹ ਸਮਝ ਗਿਆ ਆਈ ਜਿਸ ਵੇਲੇ ਮੈਂ ਮਾਸੂਮਾਂ 'ਤੇ ਜ਼ੁਲਮ ਕਰਾਂ ਹੁਸੈਨ ਵੱਧ ਤੜਪ ਪੈਂਦਾ ਹੈ। ਬਾਬਾ ਵਜ੍ਹਾ ਹੀ ਆਈ ਕਰਬਲਾ ਤੂੰ ਗਿਣ ਕੇ ਸ਼ਾਮ ਤੱਕ, ਵੇ ਬਾਬਾ ਬੱਚੇ ਤਾਂ ਹੋਰ ਵੀ ਆਏ ਮਗਰ ਮੈਨੂੰ ਤੇਰੀ ਗੁਰਬਤ ਦੀ ਕਸਮ ਹੈ ਕਰਬਲਾ ਤੂੰ ਸ਼ਾਮ ਤੱਕ, ਇਹ ਬੇਗੈਰਤ ਸ਼ਿਮਰ ਮੈਨੂੰ ਉਹਨਾਂ ਬੱਚਿਆਂ ਤੂੰ ਅਲੈਦਾ ਚੱਕ ਰਿਹਾ, ਤੇਰੇ ਸਾਰਾ ਲਈ ਸਾਂਗ ਦੇ ਸਾਹਮਣੇ ਆ ਕੇ ਖੜ ਵੰਜਿਆ, ਸ਼ਿਮਰ ਮੈਨੂੰ ਤਮਾਚੀ ਮਾਰੇ ਆ ਅਤੇ ਤੇਰੇ ਸਾਰਾ ਲਈ ਸਾਂਗ ਹਲ ਵੰਜਿਆ, ਬਾਬਾ ਤੂੰ ਤੜਪ ਕੇ ਆਦਾਵੇਂ ਨਾ ਮਾਰ ਮੇਰੀ ਤੱਸੀ ਦੀ ਏ। ਅੱਲਾ ਉਹਨੇ ਬਸ ਜਵਾਨੋ ਵੈਣ ਕਰਿੰਦੇ ਕਰਿੰਦੇ ਮਾਸੂਮਾਂ ਦੇ ਲੱਭ ਖਾਮੋਸ਼ ਹੋਏ,
ਸੱਜਾਦ ਦੀ ਨਿਗਾਹ ਪਈ, ਇੰਝ ਆਇਆ ਜਿਵੇਂ ਜਿੱਕ ਤੋਂ ਪਾਣੀ ਆਉਂਦਾ ਹੈ। ਰੋ ਰੋ ਕੇ ਪਿਆ ਦੇ ਮਾਸੂਮਾ, ਹੁਣ ਤਾਂ ਬਾਬਾ ਮਿਲਣ ਆਇਆ ਹੀ। ਬਾਬੇ ਨਾਲ ਬੋਲ, ਜ਼ੁਬਾਨ ਨਹੀਂ ਹਿਲਦੀ, ਲੱਭ ਮੁਤਹਰਕ ਨਹੀਂ ਹੁੰਦੇ। ਆਲੀ ਹਸੈਨ ਦੀ ਨਿਗਾਹ ਪਈ ਅਤੇ ਰੋ ਰੋ ਕੇ ਪਿਆ ਦਿਨ, ਸੱਜਾਦ ਬੇਣ ਦੀ ਦੁੱਖਾਂ ਤੋਂ ਜਿੰਦ ਛੁੱਟ ਗਈ ਆਈ। ਮੈਂ ਸਦਕਿਓ ਹਾਂ ਹੁਣ ਸੈਯਦੋ, ਮੈਂ ਉਮਤੀ ਜ਼ਾਕਿਰ ਹਾਂ, ਮੇਰੀ ਜ਼ੁਰਤ ਹੀ ਨਹੀਂ ਜੋ ਮੈਂ ਸੈਯਦਜ਼ਾਦੀ ਦਾ ਗੁਸਲ ਪੜ੍ਹਾਂ। ਇੱਕੋ ਵਧਾ ਮੇਰੇ ਸ਼ਹਿਜ਼ਾਦੇ, ਇਸ ਦੀ ਮੈਂ ਇਸ ਜਗ੍ਹਾ 'ਤੇ ਬੈਣ ਕਰ ਲਵਾਂ, ਇਸ ਦੀ ਇੱਕੋ ਵਧਾਓ। ਮੈਂ ਇੱਕ ਦਾ ਆਵਾਜ਼ ਹੀ ਖੋਲੋ, ਇੱਕੋ ਹੀ ਵਧਾਓ, ਮੈਂ ਇਸ ਜਗ੍ਹਾ 'ਤੇ ਬੈਣ ਕਰਨ ਲੱਗਾ। ਖੋਲੋ ਚਾਹੇ ਕੋਈ ਦੇ ਮਾਲਿਕ ਜ਼ਿੰਦਗੀ ਕਰੇ। ਮਾਸੂਮਾ ਦੇ ਸਾਹ ਮੁੱਕੇ, ਹੋਰ ਇੱਕ ਆਵਾਜ਼ ਖੋਲੋ ਚਾਹ, ਮਾਸੂਮਾ ਦੇ ਸਾਹ ਮੁੱਕੇ ਦਾ ਹੀ ਗੁਸਲ ਪੈ ਲੈਂਦੀ ਆਈ। ਗੁਸਲ ਨੂੰ ਜੋ ਦੇਰ ਲੱਗੀ ਹੈ ਨਾ, ਸੱਜਾ ਤੜਪ ਗਏ ਨੇ। ਇੰਜ ਆਏ ਜਿਵੇਂ ਜਿੱਕ ਤੋਂ ਪਾਣੀ ਆਉਂਦਾ, ਅਕਲ ਮਾਰ ਕੇ ਆਦਾ ਮਾਫਿਜ਼ਾ, ਮੇਰੀ ਭੇਣ ਦੇ ਗੁਸਲ ਨੂੰ ਦੇਰ ਕਿਉਂ ਲੱਗੀ ਹੈ। ਬੀਬੀ ਆਦੀ ਵੇ ਮਾਂ ਮਰ ਬੰਜੀਆ, ਮਜਬੂਰੀ ਬਣ ਗਈ ਏ, ਆਦਾ ਮੱਕੇ ਮਜਬੂਰੀ ਦਾ ਇਹਨੇ ਜ਼ਮੀਨ 'ਤੇ ਟੱਕਰ ਮਾਰੀ ਏ। ਆਦੀ ਸਜਾਦ ਮਈਆ ਦੀ ਅਜੀਬ ਹਾਲਤ ਏ, ਆਦਾ ਮਾਂ ਕਿਆ ਹੋਇਆ ਦਾਈ ਸਜਾਦ ਗੱਲ ਚਵਾਏ ਪਾਇਆ। ਬੀਬੀ ਆਦੀ ਏ ਜ਼ੰਜੀਰ ਨਹੀਂ ਲਾਹਦੇ, ਆਇਓ ਭੇੜ ਤੜੀ ਦੇਵੋ, ਹੱਡੀਆਂ ਵਿੱਚ ਬੋਮ ਬੰਦ ਹੋ ਗਏ ਜ਼ਖੇ। ਸਦਕੇ ਹੋਵਾਂ ਜੀ, ਮੈਂ ਬਿਸਮਿਲ੍ਲਾ ਕਰਾਂ ਬਾਬਾ ਦੀਆਂ ਦੇ ਪਰਦੇ ਸਲਾਮਤ ਹੋਣੇ। ਥੋੜ੍ਹੀ ਕੋ ਖੋਲ ਸ਼ਦਾ ਦੇ, ਥੋੜ੍ਹੇ ਆਵਾਜ਼ ਖੋਲ, ਇਸ ਦਾ ਮਾਈਕ ਦਾ ਆਵਾਜ਼ ਖੋਲੋ। ਭਲਾ ਉਹਨੇ ਬਈ, ਭਲਾ ਉਹਨੇ ਬਈ, ਅਲੀ ਦੀਆਂ ਜਾਈਆਂ ਰਾਜ਼ੀ ਉਹਨੇ ਬਲਾ। ਬੀਬੀ ਜਾਦੀ ਏ ਜ਼ੰਜੀਰ ਇਹਨਾਂ ਹੱਡੀਆਂ ਵਿੱਚ ਬੋਮ ਬੰਦ ਹੋ ਗਏ ਜ਼ਖੇ। ਸਦਕੇ ਹੋਵਾਂ, ਮਿਜ਼ਾਜ ਰਲਾਓ, ਮੈਂ ਇੱਕ ਮਿੰਟ ਹੋਰ ਕਰਨਾ ਜੀ। ਮੈਂ ਬਿਸਮਿਲ੍ਲਾ ਕਰਾਂ, ਅਲੀ ਦੀਆਂ ਜਾਈਆਂ ਰਾਜ਼ੀ ਉਹਨੇ ਭਲਾ ਉਹਨੇ ਬਈ, ਭਲਾ ਉਹਨੇ ਬਈ, ਭਲਾ ਉਹਨੇ। ਮੈਂ ਸਦਕੇ ਹੋ, ਭਲਾ ਉਹਨੇ ਉਂਦੀ ਦੀ ਯਾਦੀ ਹੈ ਨਹੀਂ ਸਮਾ ਜਾਂਦੀ, ਉਹ ਮੈਂ ਕੀ ਕਰਨਾ ਹੈ, ਮਈਆ ਤੇ ਵੰਦੇ ਇਨੀ ਇਤਨੇ ਜ਼ਕਾ। ਮੈਂ ਬਿਸਮਿਲ੍ਲਾ ਕਰਾਂ ਬਾਬਾ, ਭਲਾ ਉਹਨੇ ਅਲੀ ਦੀਆਂ ਜਾਈਆਂ ਰਾਜ਼ੀ ਉਹਨੇ ਬਾਬਾ, ਯਾਰ ਸ਼ਾਹੀ ਕਮੈਨ ਹੋਰ ਕਰੇ ਸਾਂ। ਮੈਂ ਬਿਸਮਿਲ੍ਲਾ ਕਰਾਂ ਸਦਕੇ। ਸਜਾਦ ਮੌਲਾ ਨੇ ਭੇਣ ਦਾ ਜ਼ਖਮੀ ਮਈਅਤ ਚ ਆਇਆ, ਗਰੀਬਾਂ ਵਾਲੇ ਕਬਰਿਸਤਾਨ ਚ ਆਇਆ, ਖੱਟੀ ਖਟਾਈ ਕਬਰ ਮਿਲੀ ਏ, ਆਵਾਜ਼ ਆਉਂਦੀ ਏ ਮਈਅਤ ਮੈਨੂੰ ਡੇ, ਮੈਂ ਨਬੀਆਂ ਦਾ ਸਰਦਾਰ ਆ, ਵਤ ਆਵਾਜ਼ ਆਉਂਦੀ ਏ ਮੈਂ ਤੈਨਾਤ ਅਮੀਰ ਅਲੀ ਆਇਆ, ਵਤ ਆਵਾਜ਼ ਆਉਂਦੀ ਏ ਮੈਂ ਹਸਨ ਅਮੀਰ ਆ, ਉਹ ਸਮੂਹਰ ਵਾਲਿਓ ਥੋੜ੍ਹੀ ਜਿਹੀ ਦੇਰ ਗੁਜ਼ਰੀ ਏ, ਆਵਾਜ਼ ਆਉਂਦੀ ਏ ਪਹਿਲੇ ਆਵਣ ਵਾਲੇ ਅਮੀਰ ਆਏ, ਮੈਂ ਕਰਬਲਾ ਦਾ ਗਰੀਬ ਹੁਸੈਨ ਆਇਆ, ਆਵਾਜ਼ ਆਉਂਦੀ ਏ ਸਜਾਦ ਮਈਅਤ ਮੈਨੂੰ ਡੇ, ਮੈਂ ਹੁਸੈਨ ਆਇਆ, ਸੱਜਣਾ ਦੇ ਰਹਿਣ ਸਜਾਦ ਜਵਾਬ ਦਿੰਦਾ ਰਹੀ ਏ, ਆਵਾਜ਼ ਆਉਂਦੀ ਏ ਮਈਅਤ ਮੈਨੂੰ ਡੇ, ਮੈਂ ਅਕਬਰ ਆਇਆ, ਅਕਬਰ ਦਾ ਨਾਮ ਆਇਆ, ਸਜਾਦ ਦੀ ਰਾਤ ਵੱਧ ਗਈ ਏ, ਆਵਾਜ਼ ਆਉਂਦੀ ਏ ਅਕਬਰ ਆ ਤੈਨੂੰ ਤਾਂ ਹਸੀਨ ਦੀ ਬਰਛੀ ਖਾ ਗਈ ਆਏ, ਅਕਬਰ ਕਿਵੇਂ ਆਇਆ, ਅਕਬਰ ਤੜਪ ਗਿਆ ਸਜਾਦ ਦੇ ਮੁਖਾਤੇ ਬੋਇਆ, ਅਕਬਰ ਆਦਾ ਆਇਆ ਮਾਫੀ ਮੰਗਾਣ, ਹੋ ਸਕੀ ਨਾ ਤੂੰ ਵੋ ਮੈਡੇ ਸ਼ਹਿਰ ਚ ਜ਼ਖੇ ਮੀ ਥਈ ਏ, ਤੇ ਮੈਡੀ ਨਗੇ ਆਇਓ ਸ਼ਿਮਾਰ ਕੋਲੋਂ ਬੇਜੁਰਾ ਮੈਂ ਮਾਰੇਂਦੇ। ਸਦਕਿਓ ਵਾ, ਹਰ ਅਜ਼ਾਦਾਰ ਦਾ ਸਰ ਤੇ ਹੱਥ ਆਵੇ ਬਈ, ਹਰ ਅਜ਼ਾਦਾਰ ਦਾ ਸਰ ਤੇ ਹੱਥ ਆਵੇ, ਹੁਸੈਨ ਦੇ ਅਜ਼ਾਦਾਰ ਦਾ ਸਰ ਤੇ ਹੱਥ ਆਵੇ। ਮੈਂ ਬਿਸਮਿਲ੍ਲਾ ਕਰਾਂ, ਭਲਾ ਉਹਨੇ, ਭਲਾ ਉਹਨੇ ਰੋਕੇ ਆਥਾ ਆਇਆ ਮਾਫੀ ਮੰਗਾਣ, ਹੋ ਸਕੀ ਨਾ ਤੂੰ ਵੋ ਮੈਡੇ ਸ਼ਹਿਰ ਚ ਜ਼ਖੇ ਮੀ ਥਈਏ, ਤੇ ਮੈਡੀ ਨਗਰੇ ਵਿੱਚ ਆਇਓ ਸ਼ਿਮਰ ਕੋਲੋਂ ਬੇਜੁਰਾ ਮੈਂ ਮਰੇਂਦੇ। ਸਦਕਿਓ ਵਾ,
ਕਰਾ ਚਾਵੈਣ ਮੈਂ ਸਦਕੇ ਹੋਵਾਂ ਬਾਬਾ ਅਲੀ ਦੀਆਂ ਜਾਈਆਂ ਰਾਜ਼ੀ ਉਹਨੇ ਭਲਾ ਉਹਨੇ ਬਈ ਉਹ ਸਮਪੁਰਾ ਲਿਆ ਸਜਾਦ ਮੌਲਾ ਵੇਦੇ ਰਹਿਣ ਰੋਣਾ ਤੇਰੇ ਆਪਣੇ ਨਸੀਬ ਦੀ ਬਾਤ ਏ ਅਕਬਰ ਦੇ ਹੱਥ ਚੋਂ ਮਾਸੂਮਾ ਦਾ ਮਈਆ ਜ਼ਮੀਨ ਤੇ ਛੜਿਆ ਏ ਸਜਾਦ ਤੜਪ ਗਿਆ ਏ ਆਦਾ ਅਕਬਰ ਕਿਆ ਹੋਇਆ ਏ ਅਕਬਰ ਰੁਨਾ ਏ ਰੋ ਕੇ ਆਦਾ ਵਧਾਈ ਦੇ ਮੋਹ ਦੇ ਜ਼ਖਾ ਮਾਤਮ ਕਰ ਯਾਰ ਓ ਮੈਂ ਹੁਣ ਵੇਖ ਮਾਤਮ ਕਰ ਨਾ ਯਾਰ ਤੇਰੇ ਮਸ ਬਾਬਾ ਮੈਂ ਨਾ ਕਰਾਂ ਅਕਬਰ ਤੜਪ ਗਿਆ ਏ ਰੋਕੇ ਆਦਾ ਵਧਾਈ ਦੇ ਮੋਹ ਦੇ ਜ਼ਖਾ ਉਹ ਮੈਂ ਹੁਣ ਵੇਖੇ ਉਹ ਫੁੱਲ ਮੈਂ ਕੋ ਪਏ ਦਫਨ ਹੋ ਗਈ ਮਾਸੂਮਾਂ ਮੁੱਕ ਗਈ ਸਜਾ ਦੀ ਆਸ ਸਮਪੁਰਾ ਲਿਆ ਸਜਾ ਟੁਰ ਗਏ ਵਾਪਸ ਜ਼ਿੰਦਾਨ ਚ ਆਏ ਆਲੀਆ ਦੀ ਨਿਗਾਹ ਪਈਏ ਬੀਬੀਆ ਦੀ ਵੇ ਮਾਂ ਮਰ ਵੰਜੀਆ